ਨਮਸਕਾਰ ਆਦਾਬ ਸਸਰੀਆਕਾਰ ਮੇਰੇ ਸਾਰੇ ਖੰਡ ਮਿੱਠੇ ਦੋਸਤਾਂ ਗੀ ਮਿੱਤਰਾਂ ਗੀ ਪਿਆਰੇਂ ਗੀ ਦੇਵੀਆਂ ਗੀ ਸਜਨੇ ਗੀ ਮਿੱਤਰੋ ਹਰ ਸਾਰ ਚ ਤੁੰਦਾ ਮਿੱਤਰ ਜਿਸੀ 15 ਦੇ ਮੇਸਾ ਛੇਤਰ ਤੇ ਅੱਜ ਇੱਕ ਵਾਰੀ ਪਰਤੀ ਆਜ ਰੋਈਆਂ ਤੁੰਦੇ ਸਾਰੇ ਗੇ ਲਈਆ ਕੋ ਨਵੀਂ ਗੱਪ ਤੇ ਉਮੀਦ ਕਰ ਮੇਰੀ ਇਹ ਗੱਪ ਵੀ ਤੁਸਾਂ ਹੀ ਜਰੂਰ ਪਸੰਦ ਹੋ ਜੇ ਪਸੰਦ ਹੋ ਤੇ ਲਾਈਕ ਸ਼ੇਅਰ ਕਮੈਂਟ ਰੱਜੀਆ ਕਰਿਓ ਦਬੀਆ ਕਰਿਓ ਔਰ ਆਪਣੇ ਇਸ ਵੀ ਦੋਸਲਾ ਜਰੂਰ ਵਧਾਇਓ ਅੱਜ ਦੀ ਗੱਪ ਇੰਨ ਕੀ ਮੇਰਾ ਇੱਕ ਦੋਸਤ ਹੈ ਮੇਰਾ ਇੱਕ ਦੋਸਤ ਹੈ ਉਸੀ ਨੇ ਬੋਲਟ ਦਾ ਬੜਾ ਸ਼ੌਕ ਆ ਕਾਫੀ ਚਿਰ ਆਪਣੇ ਮੰਮੀ ਡੈਡੀ ਪਿੱਛੇ ਪੈਦਾ ਮੀ ਬੋਲਟ ਲੈ ਦਿਓ ਬੋਲਟ ਲੈ ਦਿਓ ਆਖਰਕਾਰ ਉਹਨੇ ਵਿਚਾਰੇ ਆ ਰੀ ਉਟੀਆਂ ਕੋਲਿਆ ਪੈਸਾ ਪੈਸੇ ਦਾ ਇੰਤਜ਼ਾਮ ਕਰੀ ਕੁਰੀਆ ਤੇ ਉਸੇ ਬੋਲਟ ਲੈ ਦਿੱਤਾ ਜਣੇ ਨਾ ਬੋਲਟ ਲਿਆ ਮੀਨਾ ਕ ਚਲਾਇਆ ਹੋਣਾ 50000 ਰੁਪਏ ਕਾਟੇ ਪਰ ਕਰੀਆ ਬੋਲਟ ਵੇਚੀ ਤੇ ਸਕੂਟੀ ਲੈ ਲਈ ਐਕਟਿਵਾ ਜੇਲਾ ਮਿਗੀ ਪਹਲਾ ਲਗਿਆ ਮਹਾ ਕੰਜਰਾ ਇੱਕੇ ਕਿ ਤਾ ਤੂੰ ਪਹਿਲੇ ਤੂੰ ਬੋਲਟ ਬੋਲਟ ਕਰਦਾ ਹਤੇ ਉ ਤੂੰ ਬੋਲਟ ਮਾਰ ਨਵਾਂ ਬੋਲਟ 50000 ਰੁਪਏ ਕਾਟੇ ਪਰ ਵੇਚੀ ਤੇ ਤੂੰ ਸਕੂਟੀ ਲੈ ਲਈ ਇੱਕ ਤੇਰੀ ਗਲਮੀ ਕੇ ਸਮਝ ਨਹੀਂ ਆਈ ਅੱਖ ਲਗਾ ਹਰਸ਼ਪ੍ਰੀਤ ਦੀ ਗੱਲ ਕੇ ਸੁਨਾ ਯਾਰ ਮੈਂ ਬੁਲਟ ਲਿਆ ਹਾਂ ਮਹਾ ਆਪਣੀ ਮਸ਼ੂਕੀ ਪਿੱਛੇ ਬਿਠਾਈਆ ਹਕੂੰਗਾ ਫਿਰਗਾ ਚੱਕਰ-ਸ਼ੱਕਰ ਲਵਾਗਾ ਗੱਪ-ਸ਼ੱਪ ਲਾ ਕਰਗਾ ਉਹਦੇ ਕਨੇ ਪਰ ਚੱਕਰੇ ਹੋਇਆ ਕਿ ਬੁਲਟ ਕਰਦਾ ਬਾਜ ਬੜੀ ਡਗ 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 ਉਹ ਮਸ਼ੂਕ ਮੇਰੀ ਪਿੱਛੇ ਕਿਸ-ਕਿਸ ਬੋਲਦੀ ਰੋਂਦੀ ਮੀਗੀ ਸੁਨੋਚਦਾ ਨਹੀਂ ਇਤਾਲਾ ਮੈਂ ਕਿਹਾ ਤਾਂ ਮੋਟਰਸਾਈਕਲ ਵਿੱਚ ਸਕੂਟੀ ਲੈ ਲੈ ਉਹ ਮੈਂ ਕਨੇ ਪਿੱਛੇ ਬਿਠਾ ਲਈ ਤੇ ਜੋ ਕਸ਼ ਬੋਲਦੀ ਪੂਰਾ ਸੁਨੋਚਦਾ ਬੈਠੀ ਆ ਗੱਲਾਂ ਵੀ ਕਰਦੇ ਰੋਲਿਆ ਤੇ ਸੈਰ ਸਪਟੇ ਵੀ ਹੋਈ ਜਾਂਦੇ ਮਹਾ ਤੂੰ ਠੀਕ ਹੈ ਜਣਿਆ ਤੂੰ ਤੂੰ ਬੜੀ ਅੱਛਾ ਕੰਮ ਕੀਤਾਈ ਮਹਾ ਤਦ ਇੱਕ ਮੈਡਲ ਦੇ ਮਹਤੁਕੀ ਵੀ ਗੌਰਮੈਂਟ ਦੇ ਤਰਫਾ ਮਿਲਣਾ ਚਾਹੀਦਾ ਅੱਛਾ ਸਾਲ ਹੋਇਆ ਬੜੀ ਸਾਲ ਹੁੰਦੀ ਜ਼ਿੰਦਗੀ ਚੱਲਦੀ ਰਹੀ ਹੈ ਸਾਲਸ ਦੇ ਖਿਰਦੇ ਰੇ ਆਪਣਾ ਸਕੂਟੀ ਪਰ ਜਾਣਾ ਦੋਨੇ ਇਹਨਾਂ ਇਹ ਸਾਲ ਗੱਪ-ਸ਼ਾਪ ਲਾਣੀ ਕੁੰਮਣਾ ਫਿਰਨਾ ਅੱਛਾ ਉਹ ਕੋਈ ਸਾਲ ਇੱਕ ਹੋਇਆ ਉਹਦਾ ਵਿਆਹ ਹੋਇਆ ਤੇ ਮਿੱਗੀ ਹੁਣ ਪਿਛੇ ਜਾ ਲੱਬਾ ਤੇ ਮੂੜੇ ਨੇ ਕਹਿ ਕਿ ਤਾ ਉਹ ਸਕੂਟੀ 베ਚੀਏ ਤੇ ਮੂੜੀ ਬੋਟਲ ਲੈ ਲੈਦਾ ਮਹਾ ਉਹ ਮਹਾਦਰਾ ਤੂੰ ਯਾਰ ਤੂੰ ਬੰਦਾ ਕੀ ਚੀਂ ਕਰੇ ਤੂੰ ਸਕੂਟੀ ਲੈ ਲੈ ਨਾ ਕਦੇ ਤੂੰ ਬੋਟਲ ਲੈ ਲੈ ਉਹਨਾਂ ਦੇ ਚੱਕਰ ਆ ਉਹਨ ਤੂੰ ਸਕੂਟੀ 베ਚੇ ਮੂੜੀ ਬੋਟਲ ਲੈ ਲੈ ਆਖਾ ਫਿਰ ਕੇ ਕਰ ਆ ਯਾਰ ਤੂੰ ਆਪੂ ਸਵੇਦਾ ਆ ਰਉਣ ਪਹਿਲੇ ਜਿਹੜਾ ਬੋਲਟ ਲਿਆ ਆ ਉਹ ਲੈ ਮੈਂ ਬਿਆਨ ਨਹੀਂ ਕੀਤਾ ਤੇ ਮਸ਼ੂਰ ਕਰਨੇ ਗੱਪਾਂ ਉਹਦੀ ਗੱਲਾਂ ਵੀ ਬੜੀ ਸੋਹਣੀਆਂ ਲੱਗਦੀਆਂ ਹਾਂ ਗੱਪ ਵੀ ਗਲਾਉਂਦਾ ਹ ਤਗੜੀ ਤਾਂ ਓਣ ਬੋਏ ਬਰਿਆ ਭਰਾਵਾ ਓਣ ਮਾਹ ਲਾੜੀ ਦੀ ਖਿੱਚ ਖਿੱਚੀ ਗੋਲਾ ਨਾ ਬੋਲਟ ਦਾ ਡਗ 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 ਸੋਨੇ ਦਾ ਖਰਾ ਭਰਾਵਾ ਉਹ ਪਿੱਛੇ ਪਈਆ ਕਰ ਲਾਦੀ ਰੋਂਦੀ ਮਾਜ ਕਰ ਲਾਜ ਨਾ ਮਰਜੀ ਕਰਾਲਾ ਮੈਂ ਇਹ ਨਹੀਂ ਸੋਚਿਆ